इस वीडियो कॉपीराइट फेयर यूज का इस्तेमाल किया गया है, जिस तरह केस के वर्तियां गई किसी भी वीडियो से कोई भी कॉपीराइट स्ट्राइक नहीं पा सकते। जे कोई कॉपीराइट स्ट्राइक पाता है तो अकॉर्डिंग टू एक्ट उन वापस कॉपीराइट स्ट्राइक मिलेगी। इस करके अपने निक्की का रिश्ता ना दो तो वीडियो बस इंजॉय करो। सत श्री अकाल जी सारे, पीके टॉक्स के हर एपीसोड में बहुत प्यार दे रहे हो, तो साडा अगला पॉडकास्ट है पीके टॉक्स का। अनमोल भाजी तुम चाह मंगाई से बचे हुए पैसे ले लो। नहीं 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 चलो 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 कोई ना, मैं रख लेना। नहीं मेरा कहना मतलब उत्थे पर्स च पा दे, मैं पैसे नू हाथ नहीं ना लाउंदा। ते अज साडे जिहड़े गैसट ने उन्हां नू इंट्रोडक्शन की कोई लोड़ नहीं हैगी। मेरी मुराद सहज पकौड़ा जी। वीरे की कर रहे हो तुसीं? सॉरी सॉरी भाजी, हो ना थोड़ा जिहा जिदा प्रैक्टिस करदा सी। देखो जी साडी इंटरव्यू यूट्यूब ते आउणी आ, मासा नतरते नहीं, सो आ कम ना करो। सब तो पहले मैं ये पूछना चाहूँगा कि इस गल की शुरुआत कित्थों हुई? सब तो पहले शुरुआत सर हुई किस्मत की गोली तो। बच्चे भी अपना प्रोग्राम देखते इदां दे तुसीं डायलॉग तुसीं ना बोलो। हो अच्छा अच्छा, नहीं नहीं भाई जी छोटे बच्चे वीडियो देखते हैं तां ही मैनूं बुलाया। मैंने मेरा कहना मतलब यह है कि जे तुसीं व्लॉगिंग करते होंगे ना, मैं तुहानूं कदे ना बुलाउंदा। नहीं भाजी मैं तो उदो भी व्लॉगिंग कर रहा सी, वो वक्री गल थोड़ी डार्क होगी जी ट्रेजेडी सॉरी ट्रैजेडी जी हुई है, आप बारे गल कर सकते हैं? जरूर भाजी जरूर, मैं हूँ थोड़ा स्ट्रोंग हाँ, थोड़ा जहा स्ट्रोंग हो गया मैं हूँ। तो गल करते हैं भाजी, जिदा जिदा गल शुरू करते हैं कि सब तो पहला भाजी बिल्कुल जिदा ना मैनू उन्होंने मैसेज आया कहते थोड़ी कोई इदा वीडियो आई है, तो वो मैसेज उन्हें वीडियो खोली तो वो नहीं नहीं भाजी सैड ना हो। देखो जो ये चीज़ देखता बंदे नूं दुख तो आता पर सैड ना हो यार। नहीं भाई वो डाउनलोड नहीं सी हो रही, नैट स्लो सी भाजी का, वो बाद जो करते करते डाउनलोड हुई तो भरा ने मैं दसिया कहिंदा जदों दी कोई वीडियो है तो अब लूना तो जा रहा सी मेरा ना भरा मेरा है ना लूना मतलब कि उहदा हाथ पैर तक मतलब लूना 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 थले सुट ली उन्हें सारी जाने रस्ते लूना सुट ली। वो मैं उन्होंने सैड पर बिठाया, मैं कहा कोई गल नहीं कोई ना देखते हैं। तो उस वे फोन आया वाइफ का कि उन्होंने पता लग गया। नहीं तुहानू लगता कि लोग तुहानू मरिया देखना चाहते सी, पर पता नहीं तुहाडी गल भाजी लोकी उन्हें मरदा देखना चाहते सी जां की, पर लोकी उन्हें मारदे जरूर देखना चाहते सी। बशर्मा दी हो गई वीडियो वायरल, कहिंदे असीं रील बनाउंदे आ। तो एक वारी जांदे जांदे अपना वो फेवरेट डायलॉग, मेरा फेवरेट डायलॉग भाजी बेबी साउंड बेबी साउंड बेबी साउंड। नहीं सहज भाजी फील नहीं आया डायलॉग चोड़ा, फील होना चाहिए है ना, फील तो बिना गल नहीं बनती। नहीं नहीं भाई फीलिंग ना ठीक है। बेबी साउंड बेबी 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 साउंड। 9 महीने बाद ना कमरे की हवा प्रेगनेंट होनी। चलांगे बड़ा इटली वाले ने फैक्टर ना समझाता हूं, आप रोस्ट ना दबलांगे क्योंकि बाई दे कहने वांगू आपां नूं शौक है। फ्रेशियो शौक नूं करदा तो शुरू तो शौक सी ओ रोस्टिंग करन दा, ते आओ शौक पूरा करिए। अज मेरे नाल जिहड़े गेस्ट ने उन्हां नूं इंट्रोडक्शन दी लोड़ नहीं है। सहज अरोड़ा जी भैन दे पकौड़ा जी, इंट्रोडक्शन की लड़ता होनी नहीं क्योंकि नोटिस यूएसए वे लभते फिरते हैं कि यार इन्नी प्रोडक्शन टीम ला के साथ कोई नवा कंटेंट तो बनया नहीं जिन्ना भाजी ने बनाता। की जमाना आ गया यार, अनमोल कातरे आ गए, सुलझे बंदे भी यहोजे बंदे नाल पॉडकास्ट कर रहे हैं जिन्हों की प्राप्ति हैगी है चंगे अपने इंसान नूं चार लत्तां वाला जानवर बनाउण दी, ते जानवर बना के वीडियो च यहोजे डायलॉग पाउण दी। खुल्लड़ पीजे वाले नाम तो तुसीं जानदे हो, ते बहुत यूथ दी इंस्पिरेशन ने कम करन दे विच। यूथ दी इंस्पिरेशन तां नहीं पता पर जूठां दी जरूर है, बिल्कुल बहुत इंस्पायर कीता है भाजी ने कि जे तुहाडी घर वाली साउंड नहीं करदी तां तुसीं आप भी कर सकदे हो। टेंशन लेने का नहीं, जस्ट से बेबी साउंड एंड मूव ऑन। इहो जिहा बंदा बस स्टैंड ते बाबा बंगाली दे पोस्टर देख के खुश हो रहा हुंदा, चल कोई तां है जो साडे बारे सोचदा। जे कुल्लड़ पीजे दी शॉप ना चलदी तां डीजे तां भाजी खोल ही सकदे सी। हेलो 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 साउंड चेक आवाज आ रही है। तो अहम मुद्दा अज पंजाब दे विच इह है कि जिहड़े लखां स्टूडेंट्स अज पंजाब छड छड बाहर जा रहे ने उना वीरां नूं मोटिवेशन। हाँ यार बाहर वाले नूं तां बहुत मोटिवेशन दित्ती जी कि बेचारे बाहरों काम कर ते थके हुंदे ने थोड़ा हिला के रिलैक्स हो जाण। मोर भाजी तुसीं शुक्र करो कि तुसीं सेवा वाला वधिया काम करदे हो, नहीं तां इत्थे सीप तुहाडी भी लगनी सी। फिर तुसीं खुल्लड़ पिज़्ज़ा शुरू करन दा आइडिया दिमाग च किवें आया? मैं 2016-17 तों ही 15 तों मैं फ्रेश बाइट्स नूं स्टार्ट कर लिया सीगा। अच्छा 2015 च पाई सी, मतलब टिक्कियां तां भाजी 8 साल दे तल्ली जांदे सी पर ग्लैमरा बिना तां इत्थे ब्रैम्पटन च घर नहीं विकदे, पर दुकान किवें चलू? तेरे नाल ओह तां हीरा पनीर वाला चंगा, भावें अगले ने अंग अंग अपना फटकाया पर अपने घर
ਜਾਣੀ ਨੂੰ ਨਮੈਸ਼ ਨਹੀਂ ਬਣਾਇਆ ਆਪਾਂ ਟ੍ਰੈਜੇਡੀ ਜਿਹੜੀ ਤੁਹਾਡੀ ਹੋਈ ਉਹਦੇ ਬਾਰੇ ਗੱਲ ਕਰ ਸਕਦੇ ਹਾਂ ਹੁਣ ਬਿਲਕੁਲ ਹਾਂ ਕਰੋ ਉਹਦੇ ਲਈ ਤੈਨੂੰ ਬੁਲਾਇਆ ਹੋ ਰਿਹਾ ਵਾਸਕੋ ਡਾ ਗਾਮਾ ਅੱਜ ਨੇ ਇੰਡੀਆ ਦੀ ਖੋਜ ਕੀਤੀ ਕਿਉਂਕਿ ਬਾਜ ਭਾਜੀ ਨੇ ਟਾਈਟਲ ਵੀ ਉਹਦਾ ਹੀ ਪਾਉਣਾ ਤੇ ਸ਼ੋਰਟਸ ਵੀ ਕਿਉਂਕਿ ਰੇਡੀ ਤੱਕ ਬਹਾਨਾ ਆ ਉਹ ਤਾਂ 20 ਸਾਲ ਦੀ ਲੱਕੜ ਮੰਡੀ ਦੇ ਬਾਹਰ ਪੱਪੂ ਵੀ ਲਾਈ ਜਾਂਦਾ ਕਿ ਹੁਣ ਮੈਂ ਸਟਰੋਂਗ ਆ ਪੂਰਾ ਛੱਡ ਜੇ ਸਟਰੋਂਗ ਹੋ ਗਏ ਉਹ ਤਾਂ ਅਗਲੇ ਪਾਰਟ ਵੀ ਰਿਲੀਜ਼ ਕਰੋ ਤੇ ਸਿੱਧਾ ਹੀ ਸ਼ਾਹਰੁਖ ਖਾਨ ਦੀ ਡੰਕੀ ਨਾਲ ਰਿਲੀਜ਼ ਕਰੋਗੇ ਸੈਂਸਰ ਬੋਰਡ ਤੋਂ ਇਹ ਸਰਟੀਫਿਕੇਟ ਲੈ ਕੇ ਪਰ ਇਹ ਜਦੋਂ ਵੀਡੀਓ ਬਣੀ ਨਾ ਉਹ ਉਸ ਵੀਡੀਓ ਵੇਲੇ ਸਾਨੂੰ ਨਾ ਕੋਈ ਜਾਣਦਾ ਸੀ ਨਾ ਸਾਡੇ ਕੋਲ ਕੋਈ ਫੇਮ ਸੀ ਜਿਸ ਟਾਈਮ ਅਸੀਂ ਫੇਮਸ ਨਹੀਂ ਸੀ ਕੁਝ ਨਹੀਂ ਸੀਗੇ ਸਾਲਾ ਫੇਮਸ ਦਾ ਨਾ ਹੁਣ ਤਾਂ ਭਾਜੀ ਬਾਲੀਵੁੱਡ ਦੇ ਸਾਰੇ ਖਾਨੇ ਨਾਲ ਕੁਰਸੀ ਡਾ ਕੇ ਬਿੰਦੇ ਨੇ ਦੇਖ ਬਾਲੀਵੁੱਡ ਵਿੱਚ ਜਿੰਨੇ ਖਾਨੇ ਨੇ ਉਸ ਟਾਈਮ ਦੀਆਂ ਕੁਝ ਵੀਡੀਓ ਸੀਗੀਆਂ ਨਵਾਂ ਵਿਆਹ ਸੀ ਸੋ ਹੁੰਦੀਆਂ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਠੀਕ ਹੈ ਤਾਂ ਕਿਤੇ ਇੱਕ ਸਨੈਪਚੈਟ ਆ ਮੈਨੂੰ ਸ਼ੌਂਕ ਨਹੀਂ ਸੀਗਾ ਸਨੈਪਚੈਟ ਦਾ ਮੈਂ ਹੁਣ ਵੀ ਕਿਤੇ ਹੁਣ ਜੀ ਜਾ ਕੇ ਐਕਟਿਵ ਹੋਇਆ ਜ਼ਿਆਦਾ ਪਹਿਲਾਂ ਸਨੈਪਚੈਟ ਤੇ ਨਹੀਂ ਭਾਜੀ ਦੀ ਇਹ ਗੱਲ ਕਰਨ ਤੋਂ ਬਾਅਦ ਸਨੈਪਚੈਟ ਦੇ ਸਟੋਕ ਵੱਧ ਗਏ ਸਨੈਪਚੈਟ ਤੇ ਬਾਹੂ ਡੋਗੀ ਵਾਲਾ ਫਿਲਟਰ ਲਾਈਦਾ ਬੰਦੇ ਨੂੰ ਡੋਗੀ ਨਹੀਂ ਬਣਾਈਦਾ ਨਾਲੇ ਅਸੀਂ ਤਾਂ ਰੋਟੀ ਨੂੰ ਚੋਚੀ ਕਹਿੰਦੇ ਆ ਤੇ ਲੋੜੇ ਨੂੰ ਨੂਨੂ ਸਾਨੂੰ ਤਾਂ ਪਤਾ ਨਹੀਂ ਕਿ ਸਨੈਪਚੈਟ ਇੱਕ ਫੋਨ ਚ ਲੌਗਇਨ ਕਰੀਏ ਤੇ ਦੂਜੇ ਫੋਨ ਚ ਆਪੇ ਲੌਗਇਨ ਹੋ ਜਾਂਦਾ ਇੰਨਾ ਟਾਈਮ ਮੇਰਾ ਵੀਰ ਸਭ ਕੁਝ ਛੱਡ ਛੁੱਟ ਕੇ ਘਰੇ ਬੈਠੇ ਸੀ ਸਟੋਰੀ ਵਧੀਆ ਬਣਾ ਲੈਂਦੇ ਤੇ ਅੱਗੇ ਸਿੰਪਤੀ ਲੈਣ ਲਈ ਭਾਜੀ ਨੇ ਹੋਰ ਬਹੁਤ ਕੁਝ ਬੋਲਿਆ ਅੱਛਾ ਉਸ ਤੋਂ ਬਾਅਦ ਤੁਹਾਨੂੰ ਬਲੈਕਮੇਲ ਕੀਤਾ ਘਰੇ ਆਟੇ ਵਾਸਤੇ ਵੀ ਪੈਸੇ ਨਹੀਂ ਦਿੰਦੇਗਾ ਡੈਡੀ ਕੁੱਟਦਾ ਬੜਾ ਛੋਟੀ ਭੈਣ ਜਦੋਂ ਇਹੋ ਜਿਹੀ ਵੀਡੀਓ ਵੇਖੇ ਰੋਂਗਟੇ ਖੜੇ ਉਹਨੂੰ ਉਹਦੇ ਤੇ ਥੋੜਾ ਜਿਹਾ ਦੂਰ ਤੱਕ ਰਸਤੇ ਦੇ ਵਿੱਚ ਹੀ ਉਹ ਕੰਬਦੀ ਐਕਟਿਵਾ ਦੇ ਉੱਤੋਂ ਉਹਨੇ ਐਕਟਿਵਾ ਤੇ ਬ੍ਰੇਕ ਲਾਈ ਐਕਟਿਵੇ ਸੁੱਟ ਲਏ ਉਹਨੇ ਐਵੇਂ ਪਹੁੰਚਿਆ ਉਦੋਂ ਕੁਦਰਤੀ ਬੈਂਕ ਦੀ ਛੁੱਟੀ ਸੀ ਸਰ ਸੀਗੇ ਨਾ ਵੀਰੇ ਵਾਈਫ ਦਾ ਫੋਨ ਆ ਗਿਆ ਕਿ ਉਹਨੂੰ ਵੀ ਪਤਾ ਲੱਗ ਗਿਆ ਪਹੁੰਚੇ ਡੇਢ ਦੋ ਘੰਟੇ ਬਾਅਦ ਮੰਮੀ ਦਾ ਐਕਸੀਡੈਂਟ ਹੋ ਗਿਆ ਬੇਬੀ ਹੱਥ ਦੇ ਵਿੱਚ ਰਿਕਸ਼ਾ ਪਲਟ ਗਿਆ ਪੂਰਾ ਉਸ ਦਿਨ ਭਾਜੀ ਨੂੰ ਪੁੱਤਨ ਦਾ ਫੋਨ ਵੀ ਆ ਗਿਆ ਕਿ ਮੇਰੀ ਜੁਲਨਸ ਕੀ ਨਾ ਸੁਲਾ ਕਰਾ ਨਾਲ ਦੀ ਨਾਲ ਰੋਨਾਲਡੋ ਦਾ ਮੈਸੇਜ ਵੀ ਆਇਆ ਸੀ ਕਿ ਲੋਕੀ ਮੈਸੇਜ ਨੂੰ ਗੋਟ ਕਹਿੰਦੇ ਆ ਮੈਨੂੰ ਨਹੀਂ ਭਗਵੰਤ ਮਾਨ ਵੀ ਸਵੇਰ ਦਾ ਮਿਸਕਾਲਾ ਮਾਰ ਮਾਰ ਕੇ ਥੱਕ ਗਿਆ ਸੀ ਸਹਿਜ ਭਾਜੀ ਜਲਦੀ ਆਓ ਜਲਦੀ ਦੀ ਹਾਲ ਕਰੀਏ ਐਸਵਾਈ ਵਾਲ ਦਾ ਕਿ ਹਰਿਆਣੇ ਨੂੰ ਪਾਣੀ ਦੇਣਾ ਜਾਂ ਨਹੀਂ ਮੇਰਾ ਵੀਰ ਕੁਝ ਹੋਰ ਵੀ ਹੋਇਆ ਤਾਂ ਉਹ ਵੀ ਦੱਸ ਦੇ ਇੱਧਰ ਫਰੈਸ਼ ਉਡਾ ਲੈ ਬੈਠੇ ਆ ਸਾਲਿਆ ਨੇਹਾ ਕੱਕੜ ਨਹੀਂ ਜੋ ਬੋਲੂਗੀ ਮੇਰੀ ਤਰਫ ਸੇ ਆਪਕੋ 10 ਲੱਖ ਕੀ ਬੇਟ ਜੇ ਇਹਦੇ ਪਿੱਛੇ ਸੈਡ ਮਿਊਜ਼ਿਕ ਲਾ ਕੇ ਰੀਲ ਪਾ ਦਈਏ ਤਾਂ ਲੋਕਾਂ ਨੇ ਥੱਲੇ ਕਮੈਂਟ ਕਰਨਾ ਮੋਏ ਮੋਏ ਪਾ ਕੇ ਟਰੈਕ ਸੂਟ ਲਾ ਕੇ ਫਿਸਕੋ ਭਾਜੀ ਝੂਠ ਚਰੀ ਵਾਂਗੂ ਵੱਡੀ ਜਾਂਦੇ ਭਾਜੀ ਨੂੰ ਇਸ ਟਾਈਮ 'ਚ ਕੁਝ ਹੋਰ ਨਹੀਂ ਸੀ ਪਤਾ ਪਰ ਇੰਨਾ ਜ਼ਰੂਰ ਪਤਾ ਸੀ ਕਿ ਇਲਜ਼ਾਮ ਕਰਨ ਦੇ ਤੇ ਲਾ ਕੇ ਵੀਡੀਓ ਅਪਲੋਡ ਕਰੀਏ ਉਹ ਵੀ ਮੋਨੇਟਾਈਜੇਸ਼ਨ ਹੋਣ ਕਰਕੇ ਤੇ ਮੈਂ ਵੀਰੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਤੁਸੀਂ ਉਸ ਸਿਚੁਏਸ਼ਨ ਦੇ ਵਿੱਚ ਮੇਰੇ ਹਿਸਾਬ ਨਾਲ ਉਸ ਟਾਈਮ ਦੇ ਵਿੱਚ ਤੁਸੀਂ ਪਹਿਲੇ ਸੀ ਜਿਨ੍ਹਾਂ ਨੇ ਪੱਖ ਦੇ ਵਿੱਚ ਆ ਕੇ ਸਟੈਂਡ ਲੈ ਕੇ ਪ੍ਰੋਪਰ ਵੀਡੀਓ ਪਾਈ ਅੱਛਾ ਵੀਰ ਜੀ ਕਾਹਦਾ ਸ਼ੁਕਰਗੁਜ਼ਾਰ ਇਹਨੇ ਕਿਹੜਾ ਦੇਖੀ ਨਹੀਂ ਹੋਣੀ ਪਸਵਖਰੀ ਗੱਲ ਆ ਕਿ ਜਿੱਥੇ ਲੋਕੀ ਗਲਤ ਬੋਲ ਕੇ ਵੀਊ ਲੈ ਰਹੇ ਨੇ ਉੱਥੇ ਉਹਨਾਂ ਲੋਕਾਂ ਨੂੰ ਗਲਤ ਬੋਲ ਕੇ ਇੰਨੇ ਵੀ ਲੈ ਲਏ ਕਾਊਂਟਰ ਤੇ ਬੈਠੇ ਉੱਤੇ ਬਰਗਰ ਖਾਣ ਦੇ ਨਾਲ ਵੀਡੀਓ ਚਲਾ ਕੇ ਬੈਠੇ ਹੋਏ ਹਾਂ ਤੇ ਯਾਰ ਲੋਕਾਂ ਦੀ ਵੀ ਕੀ ਗਲਤੀ ਉਹਨਾਂ ਨੂੰ ਬਰਗਰ ਤੇ ਸਸਮੀ ਸੀਟਸ ਘੱਟ ਲੱਭੇ ਹੋਣੇ ਸੋਚਿਆ ਹੋਣਾ ਨਾਲ ਵੀਡੀਓ ਲਾ ਕੇ ਉੱਤੇ ਦੇਖ ਲਈਏ ਸਾਨੂੰ ਨਹੀਂ ਪਤਾ ਸਾਡੇ ਫੋਨ ਦੇ ਵਿੱਚ ਕੋਈ ਹੋਰ ਵੀ ਵੀਡੀਓ ਹੋਵੇ ਉਸ ਸਿਚੁਏਸ਼ਨ 'ਚ ਜਦੋਂ ਦਾ ਕੁਝ ਦੁਬਾਰਾ ਹੁੰਦਾ ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਇਹੀ ਸੋਚ ਲਓ ਤੁਹਾਡਾ ਆਪਦਾ ਛੋਟਾ ਆਪਦੀ ਛੋਟੀ ਭੈਣ ਉਹ ਲੋੜੀ ਦੀ ਆਹ ਇਮੋਸ਼ਨ ਡਲਕ ਬੋਲ ਕੇ ਸਾਡੀਆਂ ਭੈਣਾਂ ਭਰਾਵਾਂ ਨਾਲ ਕੰਪੇਅਰ ਨਾ ਕਰ ਇਹ ਤਾਂ ਚੱਲ ਵੀਡੀਓ ਵਾਇਰਲ ਹੋਈ ਜਦੋਂ ਸਾਲਿਆ ਪਹਿਲਾਂ ਹਨੀਮੂਨ ਤੇ ਜਾ ਕੇ ਆਪਣੀ ਇਹੀ ਛੋਟੀ ਭੈਣ ਨੂੰ ਵੱਖ-ਵੱਖ ਐਂਗਲਾਂ ਤੋਂ ਸਕੈਨ ਕਰਾਉਂਦਾ ਸੀ ਉਹ ਭਾਜੀ ਥੋੜਾ ਲੈਫਟ ਹੋ ਜਾਓ ਲੈਫਟ ਹੋ ਜਾਓ ਲੈਫਟ ਹੋ ਜਾਓ ਲੈਫਟ ਹੋ ਜਾਓ ਹਾਂ ਉਧਰੋਂ ਦਿਖਾਓ ਉੱਪਰਲਾ ਐਂਗਲ ਉੱਪਰਲਾ ਐਂਗਲ ਉੱਪਰ ਵਾਲਾ ਐਂਗਲ ਉੱਪਰ ਵਾਲਾ ਐਂਗਲ ਲਾਓ ਥੋੜਾ ਥੋੜਾ ਕਲੋਜ਼ ਥੋੜਾ ਕਲੋਜ਼ ਥੋੜਾ ਕਲੋਜ਼ ਬੈਠੇ ਬੈਠੇ ਵਾਪਸ ਵਾਪਸ ਆ ਜਾਓ ਥੱਲੇ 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 ਹੁਣ ਥੱਲੇ ਤੁਸੀਂ ਇਹੀ ਸੋਚ ਲਓ ਤੁਹਾਡਾ ਆਪਦਾ ਛੋਟਾ ਆਪਦੀ ਛੋਟੀ ਭੈਣ ਤੋ ਆ ਫੁੱਦੂਆ ਡਲਕ ਬੋਲਾਂ ਬੰਦ ਕਰੋ ਇਹ ਸਾਰਾ ਕੁਝ ਤੁਹਾਡੇ ਵੱਲ ਚੱਲਦਾ ਹੋਊਗਾ ਸਵੀਟ ਹੋਮ ਅਲਾਬਾਮਾ ਮੇਰਾ ਵੀ ਰੋਦਨ ਦਾ ਅਰਜਨ ਢਿੱਲੋਂ ਵੀ ਸੋਚ ਰਿਹਾ ਮੇਰਾ ਗਾਣਾ ਕੋਟੀਆਂ ਦੁਬਾਰਾ ਟ੍ਰੈਂਡ ਵਿੱਚ ਕਿਵੇਂ ਆ ਗਿਆ ਬਾਈ ਤੁਹਾਡੇ ਤੋਂ ਇਲਾਵਾ ਵੀ ਬਹੁਤ ਲੋਕਾਂ ਦੇ ਵੀਡੀਓਜ਼ ਵਾਇਰਲ ਹੁੰਦੀਆਂ ਇਦਾਂ ਦੀਆਂ ਧੀਆਂ ਭੈਣਾਂ ਦੀਆਂ ਉਹ ਬਣਾਉਣੀਆਂ ਚਾਹੀਦੀਆਂ ਲੋਕਾਂ ਨੂੰ ਤੁਹਾਡੇ ਸਾਹਮਣੇ ਮੈਮਰੀਜ਼ ਕ੍ਰੀਏਟ ਕਰਦੇ ਨੇ ਹਾਂ ਕਰਦੇ ਆ ਲੋਕਾਂ ਦੀ ਥਿੰਕਿੰਗ ਲੋਕਾਂ ਦੀ ਫੈਂਟੈਸੀ ਫੈਂਟੈਸੀ ਕਹਿੰਦੇ ਨੇ ਉਹਨੂੰ ਕੀ ਕਹਿੰਦੇ ਮੈਨੂੰ ਨਹੀਂ ਪਤਾ ਕੀ ਕਹਿੰਦੇ ਅਜੀਬ ਫੈਂਟੈਸੀ ਆ ਟੂਈ ਦਾ ਟੈਲੀਸਕੋਪ ਬਣਾ ਕੇ ਸਿੱਧੀ ਮੰਗਲ ਗ੍ਰਹਿ ਵੱਲ ਚੱਕ ਦੋ ਸ਼ੁਕਰ ਹੈ ਸੁਦਰਿੰਦਰ ਨੇ ਚੁੱਕਣੀ ਪਾਤੀ ਜਿਹੜੇ ਸਾਹਮਣੇ ਵੀਡੀਓ 'ਚ ਜਾਲਾ ਬਣਿਆ ਸੀ ਮੈਨੂੰ ਲੱਗਦਾ ਸੂਤਰਾ ਦੀਆਂ ਸਾਰੀਆਂ ਪੋਜੀਸ਼ਨਾਂ ਮਕਾਤੀਆਂ ਹੋਣੀਆਂ ਭਾਜੀ ਨੇ ਸਿੱਖ ਸਕੇ ਮੇਰੇ ਵੱਲ ਦੇਖ ਕੇ ਸਿੱਖ ਲਓ ਮੈਂ ਹੋ ਗਿਆ ਜੋ ਹੋ ਗਿਆ ਮੈਂ ਕੀ ਉਹਨੂੰ ਐਕਸਪਲੇਨ ਕਰਾਂ ਜੋ ਮੈਂ ਮੰਨਦਾ ਤੇ ਐਕਸਪਲੇਨ ਕਰਨਾ ਹੀ ਪੈਣਾ ਮਾਮਾ ਹੋਰ ਪੋਡਕਾਸਟ ਇੰਡੀਆ ਦੀ ਹਾਰ ਦਾ ਦੁੱਖ ਮਨਾਉਣਾ ਆ ਸਾਲਾ ਜਦੋਂ ਸਾਰਾ ਪੰਜਾਬ ਭੁੱਲ ਜਾਂਦਾ ਕਿ ਕੋਈ ਵੀਡੀਓ ਆਈ ਸੀ ਕੋਈ ਵੀਡੀਓ ਨਹੀਂ ਆਈ ਸੀ ਕਿਹੋ ਜੀ ਵੀਡੀਓ ਸੀ ਕਿਵੇਂ ਕਿਵੇਂ ਦਾ ਸਾਰਾ ਸੀਨ ਸੀਗਾ ਉਦੋਂ ਆ ਕੇ ਪੋਡਕਾਸਟ ਕਰਕੇ ਲੋਕਾਂ ਨੂੰ ਫੇਰ ਯਾਦ ਕਰਾ ਦਿਓ ਤੇ ਅੱਧੇ ਪੰਜਾਬ ਦੀਆਂ ਫੇਰ ਮੁੱਠਾਂ ਮਰਾ ਦਿਓ ਤੇ ਫਿਰ ਕਹਿਣਗੇ ਅਸੀਂ ਤਾਂ ਪੋਡਕਾਸਟ 'ਚ ਤਾਂ ਆਏ ਸੀ ਅਸੀਂ ਤਾਂ ਸੋਸ਼ਲ ਮੀਡੀਆ ਤੇ ਵਾਪਸ ਤਾਂ ਆਏ ਸੀ ਕਿ ਸਾਡਾ ਰੈਸਟੋਰੈਂਟ ਚੱਲੇ ਰੈਸਟੋਰੈਂਟ ਤਾਂ ਰੱਬ ਦੀ ਕਿਰਪਾ ਨਾਲ ਸਭ ਹੀ ਦੇ ਚੱਲਦੇ ਆ ਪਰ ਮੈਂ ਤਾਂ ਨਹੀਂ ਦੇਖਾਂ ਰੀਲਾਂ ਤੇ ਕਦੇ ਕੀ ਜਰਾਰੇ ਕੀ ਜਰਾਰੇ ਕਰਦਾ ਭਰਾਵਾ ਰੈਸਟੋਰੈਂਟ ਚਲਾਉਂਦੇ ਹੋਰ ਵੀ ਤਰੀਕੇ ਆ ਰੀਲਾਂ ਤੇ ਹੋਰ ਨਹੀਂ ਹੋਣ ਦੀ ਲੋੜ ਨਹੀਂ ਮਰਨਾ ਮੈਂ ਤੇਰੀਆਂ ਜਿਹੜੇ
ਸਾਰਾ ਦਿਨ ਵਲੌਗ ਚੱਲਦੇ ਸੀਗੇ, ਹੁਣ ਅਸੀਂ ਸ਼ਿਫਟ ਹੋ ਗਏ ਤੁਹਾਡੀ ਵੀਡੀਓਜ਼ ਵੱਲ ਨੂੰ, ਮੈਨੂੰ ਕਿਸੇ ਦੀ ਕੋਈ ਚੀਜ਼ ਨਹੀਂ ਪਸੰਦ, ਨਾ ਦੇਖੋ ਨਾ ਦੇਖੋ। ਅੱਛਾ ਅਨਮੋਲ ਭਾਜੀ ਤੇ ਤੁਹਾਨੂੰ ਕੀ ਕਰਨ ਵੇਲਾ ਭਾਵੇਂ 50 ਲੱਖ ਲਾਵੇ ਭਾਵੇਂ 69 ਉਦੋਂ ਤੁਸੀਂ ਕਹਤੋ ਆਪ ਕੀ ਅਦਾਲਤ ਖੋਲ ਕੇ ਬਹਿ ਜਾਂਦੇ ਹੋ। ਸੋਸ਼ਲ ਮੀਡੀਆ ਤੇ ਮੈਂ ਸਵੇਰ ਦਾ ਦੇਖ ਰਿਹਾ ਸੀਗਾ, ਇੱਥੇ ਪੈਸੇ ਲਾਓ ਇੰਡੀਆ ਦੇ ਪੈਸੇ ਲਾਓ ਜੀ ਜਿੱਤੇਗਾ, ਕਿਸੇ ਨੇ 1 crore rupees ਲਾਇਆ ਹੋਇਆ, ਕਿਸੇ ਨੇ 10 lakh ਲਾਇਆ ਹੋਇਆ, ਕਿਸੇ ਨੇ 50 lakh ਲਾਇਆ ਹੋਇਆ, ਨਾ ਦੇਖੋ ਨਾ ਦੇਖੋ। ਥੋੜੇ ਦਿਨ ਪਹਿਲਾਂ ਆਪਣਾ ਹੀ ਦੋਸਤ ਜੋ ਉਹਨੂੰ ਸਪੋਰਟ ਕਰਦਾ ਉਹਦੇ ਪੋਡਕਾਸਟ ਨੂੰ ਗਲਤ ਬੋਲ ਰਿਹਾ ਸੀ। ਦਿਨ ਨਾ ਉਹ ਥੋੜਾ ਚੱਲ ਪਿਆ ਸੀਗਾ ਮਾਹੌਲ ਫੇਸਬੁੱਕ ਤੇ ਕਿ ਰਾਵਣ ਤਾਂ ਬੜਾ ਹੀ ਚੰਗਾ ਇਨਸਾਨ ਸੀਗਾ ਤੇ ਜੇ ਸੀਤਾ ਮਾਤਾ ਨਾ ਹੁੰਦੇ ਜਾਂ ਰੂਪਨਖਾ ਨਾ ਹੁੰਦੀ ਤਾਂ ਇੰਨਾ ਕਲੇਸ਼ ਨਹੀਂ ਪੈਣਾ ਸੀ। ਇਸ ਇਦਾਂ ਦੀਆਂ ਗੱਲਾਂ ਹੋਈਆਂ ਤੇ ਉਹਦੇ ਚ ਨਾ ਰਾਵਣ ਨੂੰ ਹੀਰੋ ਬਣਾ ਰਹੇ ਨੇ। ਇੱਥੇ ਗੱਲ ਮਨੋਜ ਜਿਲੇ ਦੀ ਹੋ ਰਹੀ ਸੀ ਤੇ ਉਹ ਵੀ ਆਪ ਪੋਡਕਾਸਟ ਦੀ, ਉਹ ਫਿਰ ਹਾਰਿਆ ਕਾਹਤੋਂ ਆ, ਉਹਨੂੰ ਬਦਨਾਮ ਕਾਹਤੋਂ ਕੀਤਾ ਗਿਆ? ਸਾਡੇ ਲੋਕਾਂ ਦੀ ਇਹ ਮਾੜੀ ਸੋਚ ਆ, ਉਹ ਇਹ ਨਹੀਂ ਵੇਖਦੇ ਵੀ ਚੰਗਾ ਕੌਣ ਆ ਮਾੜਾ ਕੌਣ ਆ, ਉਹ ਜਿਹੜਾ ਇੱਥੇ ਜਿੱਤ ਗਿਆ ਜਿਹੜਾ ਹਾਰ ਗਿਆ ਉਹ ਮਾੜਾ, ਰਾਵਣ ਹਾਰ ਗਿਆ ਸੀ। ਸ਼ੌਂਕ ਨੂੰ ਦੁਨੀਆ ਚ ਉਹ ਹੈ ਸੰਦੀਪ ਮਹੇਸ਼ਵਰੀ, ਮੇਰਾ ਉਹ ਗੁਰੂ ਹੈ, ਮੈਂ ਉਸ ਬੰਦੇ ਦੇ ਜ਼ਿੰਦਗੀ ਚ ਇੱਕ ਵਾਰੀ ਪੈਰੀ ਹੱਥ ਲਾਣਾ ਚਾਹੁੰਦਾ। ਸੰਦੀਪ ਮਹੇਸ਼ਵਰੀ ਦੇਖੋ ਵਲੌਗਾਂ ਬਾਰੇ ਕੀ ਕਹਿੰਦਾ। ਅੱਜ ਮੈਂ ਆਪਣਾ ਲਾਸਟ ਵਲੌਗ ਸ਼ੂਟ ਕਰਨੇ ਵਾਲਾ ਹੂੰ, ਕਿਉਂਕਿ ਪਹਿਲੇ ਵਲੌਗ ਮੈਂ ਆਪਕੋ ਦਿਖਾਇਆ ਥਾ ਆਪਣਾ ਆਫਿਸ ਸਪੇਸ, ਦੂਸਰੇ ਮੈਂ ਦਿਖਾਇਆ ਥਾ ਆਪਣਾ ਸੈਟਅਪ, ਔਰ ਅੱਜ ਮੈਂ ਆਪਕੋ ਦਿਖਾਨੇ ਵਾਲਾ ਆਪਣਾ ਸਟੂਡੀਓ। ਇਸਕੇ ਇਲਾਵਾ ਜੋ ਕੁਛ ਵੀ ਹੈ ਵੋ ਮੇਰੀ ਪ੍ਰਾਈਵੇਟ ਲਾਈਫ ਹੈ ਔਰ ਸ਼ੇਅਰ ਕਰਨੇ ਮੈਂ ਮੇਰਾ ਕੋਈ ਇੰਟਰਸਟ ਨਹੀਂ ਹੈ। ਭਰਾਵਾ ਸਾਡੀ ਨਹੀਂ ਮੰਨੀ ਤੇ ਆਪਣੇ ਗੁਰੂ ਦੀ ਮੰਨ ਲਾ, ਤੇ ਸਾਹਮਣੇ ਇਹਨੂੰ ਬੈਠੇ ਨੂੰ ਸਮਝਾ ਕਿ ਭਰਾਵਾ ਇਹ ਕੰਮ ਗਲਤ ਨੇ, ਤੇ ਥੋੜੇ ਚਿਰ ਬਾਅਦ ਇਹ ਰੋਸਟਰਾਂ ਤੇ ਵੀ ਬੋਲੂਗਾ, ਤੇ ਵੈਸੇ ਵੀ ਬੋਲਦਾ ਰਹਿੰਦਾ ਕਿ ਰੋਸਟਰਾਂ ਦਾ ਇੱਕ ਮਾਈ ਦਾ ਸਾਧਨ ਹੈ। ਤੁਸੀਂ ਸਾਰੇ ਰੋਸਟਰਸ ਦੀ ਵੀਡੀਓ ਸੁਣਦੇ ਹੋ ਨਾ? ਮੈਂ ਵੀਰੇ ਸੁਣਦਾ ਹੁਣ। ਦੇਖੋ ਜੀ, ਉਹ ਤਾਂ ਬਣਾਉਂਦੇ ਨੇ ਜੇ ਲੋਕ ਦੇਖਦੇ ਨੇ, ਲੋਕ ਦੇਖਣਾ ਬੰਦ ਕਰ ਦੇਣਗੇ ਗੰਦ ਨੂੰ ਤਾਂ ਲੋਕ ਬਣਾਉਣਾ ਬੰਦ ਕਰ ਦੇਣਗੇ। ਜਦੋਂ ਤੱਕ ਲੋਕ ਗੰਦ ਦੀ ਡਿਮਾਂਡ ਕਰਦੇ ਰਹਿਣਗੇ, ਗੰਦ ਪਣਦਾ ਰਹੇਗਾ, ਗੰਦ ਵਿਕਦਾ ਰਹੇਗਾ, ਗੰਦ ਤੋਂ ਪੈਸੇ ਆਉਂਦੇ ਰਹਿਣਗੇ। ਤੇ ਇਹਦਾ ਗੁਰੂ ਹੀ ਰੋਸਟਰ ਨੂੰ ਜਾ ਕੇ ਆਪਣੇ ਇੰਟਰਵਿਊ ਤੇ ਬੁਲਾਉਂਦਾ। ਕੈਰੀ ਮਿਨਾਤੀ ਮੇਰਾ ਵੀਰ ਪਹਿਲਾਂ ਆਪਣਾ ਗੁਰੂ ਬਦਲ, ਇਹਦਾ ਕੀ ਪਤਾ ਇਹ ਬਦਲ ਵੀ ਲਵੇ। ਜੇ ਕੱਲ੍ਹ ਨੂੰ ਇਹਨੂੰ ਕੈਰੀ ਮਿਨਾਟੀ ਕਵੇ ਨਾ ਕਿ ਮੋਲ ਭਾਜੀ ਅੱਜ ਮੇਰੇ ਨਾਲ ਪੋਡਕਾਸਟ ਕਰੋ, ਤੇ ਇਹਨੇ ਖੁਸ਼ੀ ਵਿੱਚ ਕਹਿਣਾ ਹਾਂ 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 ਵੀਰੇ ਤੁਸੀਂ ਏਸ਼ੀਆ ਦੇ ਨੰਬਰ 1 ਯੂਟਿਊਬ ਬਰੋ, ਆਓ ਮੇਰੇ ਸ਼ੋਅ ਤੇ ਆਓ ਪੋਡਕਾਸਟ ਕਰੀਏ, ਤੇ ਜੋ ਹੀ ਕੰਮ ਕੋਈ ਪੰਜਾਬੀ ਕਰੇ। ਨਹੀਂ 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 ਬਹੁਤ ਗਲਤ ਕਰਦੇ ਨੇ, ਕਿਸੇ ਨੂੰ ਗਾਲਾਂ ਕੱਢਣ ਦਾ ਕੋਈ ਹੱਕ ਨਹੀਂ। ਕਹਿੰਦਾ ਕਿਸੇ ਤੇ ਕੋਈ ਕਮੈਂਟਰੀ ਨਾ ਕਰੋ ਯਾਰ। ਕੈਰੀ ਮਿਨਾਟੀ ਦਾ ਆਈਲੈਟਸ ਦਾ ਐਗਜ਼ਾਮ ਕਿੱਦਾਂ ਕਰੈਕ ਕਰੀਏ ਉਹਦੇ ਟਿਊਟੋਰੀਅਲ ਦਿੰਦਾ ਨਾ। ਇਹ ਪੋਡਕਾਸਟ ਮੈਂ ਇਹਨਾਂ ਦੇ ਇੰਸੀਡੈਂਟ ਤੋਂ ਪਹਿਲਾਂ ਪਲਾਨ ਕੀਤਾ ਹੋਇਆ, ਜਿਵੇਂ ਹੁਣ ਦੱਸਿਆ ਹੀ ਆ ਨਾ ਕਿ ਯੂਥ ਕਿਵੇਂ ਬਾਹਰ ਵੱਲ ਨੂੰ ਕਰ ਰਹੀ ਹੈ, ਤਾਂ ਇਹਨਾਂ ਨੇ ਨਾ ਦੇਖੋ ਮੰਨੋ ਜਾਂ ਨਾ ਮੰਨੋ ਇਹ ਤਾਂ ਤੁਹਾਡੇ ਹੱਥ ਹੈ, ਪਰ ਇਹਨਾਂ ਨੇ ਇੱਕ ਟ੍ਰੈਂਡ ਸ਼ੁਰੂ ਕੀਤਾ ਕਿ ਸ਼ਰਮ ਨਾ ਕਰੋ, ਰੇੜੀ ਲਾਓ, ਆਪਣਾ ਕੰਮ ਕਰੋ, ਪੀਜ਼ਾ ਵਿੱਚੋ, ਬਰਗਰ ਵਿੱਚੋ। ਤੇ ਮੇਰੀ ਗੱਲ ਮੰਨੋ ਜਾਂ ਮੇਰੇ ਫੋਲੋਵਰ ਬਸ ਮੰਨੋ ਹੀ ਕਿ ਆਹ ਟ੍ਰੈਂਡ ਕਦੇ ਨਾ ਫੋਲੋ ਕਰਿਓ। ਸਾਡਾ ਟਾਈਟਲ 'ਚ ਤਾਂ ਕਦੇ ਨਹੀਂ ਲਿਖ ਰਿਹਾ ਸਟਾਰਟ ਬਿਜ਼ਨਸ ਫਰੋਮ ਜ਼ੀਰੋ, ਕਿਵੇਂ ਸ਼ੁਰੂ ਕਰਦੇ ਆ ਪੀਜ਼ਾ ਸਟੋਰ ਫਰੋਮ ਬੋਟਮ, ਲਿਖਣਾ ਚਾਹੀਦਾ ਸੀ, ਕਿਉਂਕਿ ਭਾਜੀ ਸਾਰੇ ਕੰਮ ਬੋਟਮ ਤੋਂ ਸ਼ੁਰੂ ਕਰਦੇ ਨੇ, ਉੱਪਰੋਂ ਜਾ ਕਿਉਂ ਨਹੀਂ? ਅਸੀਂ ਤਾਂ ਫੁੱਦੂਆਂ, ਅਸੀਂ ਤਾਂ ਚੂਤੀਆਂ, ਸਾਡੇ ਤੇ ਦੁੱਧ ਦਾਣੇ ਟੁੱਟੇ, ਸਾਡਾ ਤਾਂ ਟੋਪਣ ਖੁੱਲਾ ਸਾਲਾ, ਸਦਾ ਮਾਂਜਾ ਕਿ ਤੈਨੂੰ ਉਸੇ ਵੀਡੀਓ ਲਈ ਬੁਲਾਇਆ, ਤਾਂ ਫਿਰ ਕਹਿੰਦੇ ਨੇ ਸਪੋਰਟ ਨਹੀਂ ਕਰਦੇ। ਸਪੋਰਟ 'ਚ ਵੀਡੀਓ ਬਣਾਈ ਤੇ ਬਾਅਦ ਬੁਰਾ ਲੱਗਾ, ਅਸੀਂ ਦੋਵਾਂ ਨੇ ਡਿਲੀਟ ਵੀ ਕਰਤੀ, ਹੋਰ ਸਾਲਿਆਂ ਨੇ ਸਪੋਰਟ ਕਿਵੇਂ ਕਰੀਏ? ਪ੍ਰਭ ਸਰਾਂ ਤੋਂ ਫਿਟਨੈਸ ਪਲਾਨ ਲੈ ਕੇ ਦੇਈਏ ਕਿ ਭਾਜੀ ਅਗਲੀ ਵੀਡੀਓ 'ਚ ਬੋਡੀ ਬਣਾ ਗਏ ਹੋ, ਤੁਹਾਡੇ ਸਿਕਸ ਪੈਕ ਦਿਖਣੇ ਚਾਹੀਦੇ ਨੇ। ਰੀਲਾਂ ਤੇ ਫੁੱਦੂ ਸਟੈਪ ਇਹਨਾਂ ਦੇ ਹਜੇ ਵੀ ਉਦਾਂ ਹੀ ਚੱਲੀ ਜਾ ਰਹੇ ਨੇ। ਹਜੇ ਤਾਂ ਮੈਂ 30 ਮਿੰਟ ਦੇ ਪੋਡਕਾਸਟ ਦਾ ਜਵਾਬ ਦਿੱਤਾ, ਤੇ ਜੇ ਲੋਕੀ ਕਹਿਣਗੇ ਤਾਂ ਇਹਦਾ ਪਾਰਟ 2 ਵੀ ਬਣ ਜੂ, ਉਹਦੇ 'ਚ ਗੱਲ ਹੋਊਗੀ YouTube ਦੀ ਝੂਠੀ ਕਮਾਈ ਦੀ, ਤੇ ਹਣੀ ਸੇਠੀ ਨੂੰ ਤਾਂ ਕੱਲਾ ਫੇਸਬੁੱਕ ਦੀ ਕਮਾਈ ਦਿਖਾਤੀ ਵੀਰੇ, YouTube ਤੇ ਸਨੈਪਚੈਟ ਦੀ ਵੀ ਦਿਖਾਓ। ਫਿਰ ਤੁਹਾਡਾ ਖਰਚਾ ਕਿੱਥੋਂ ਆਉਂਦਾ? ਤੁਸੀਂ ਮੇਰਾ ਪਿਓ ਕਰਦਾ, ਕਈ ਤਾਂ ਜਾਣਾ ਮੇਰਾ ਪਿਓ ਕਰਦਾ ਮੇਰਾ ਖਰਚਾ, ਮੇਰਾ ਡੈਡੀ, ਮੇਰਾ ਚਾਚਾ ਮੇਰੇ ਘਰੇ, ਮੇਰਾ ਡੈਡੀ ਹੈ, ਮੇਰੇ ਕੋਈ ਨੰਗੇ ਕਰੋ ਥੋੜੀਆਂ। A few moments later ਔਰ ਮੈਂ ਇੱਕ ਜਵਾਨ ਮੁੰਡਾ ਕਰਦਿਆਂ ਦਾ, ਜੇ ਮੈਂ ਆਪਣੇ ਤੇ ਕੋਈ ਖਰਚਾ ਕਰਨਾ ਮੈਂ ਕਰੋ ਮੰਗਾ ਉਹਨਾਂ ਜਾਣਾ ਭਰਾਵਾ, ਜੇ ਖਰਚੇ ਵੀ ਤੂੰ ਸਾਡੇ ਕੋਲ ਲੈਣੇ ਫਿਰ ਫੈਕਟਰੀ ਬੈ। ਲੋਕਾਂ ਨੂੰ ਕਹਿੰਦੇ ਨੇ ਕਿ ਆਪਣੇ ਪੈਸੇ ਦਾਨ ਕਰੋ, ਤੇ ਆਹ 45,000 ਦੀ ਜੈਕਟ ਪਾਉਣੀ ਛੱਡਣੀ ਕਿ ਉਹੀ ਮੈਂ 10,000 ਦੀ ਪਾਣਾ, 2 ਮਰੀਜ਼ਾਂ ਦਾ ਹੋਰ ਫਾਇਦਾ ਹੋ ਜੂ। ਪਰ ਛੱਡੋ ਯਾਰ, ਹਜੇ ਅਨਮੋਲ ਨੂੰ ਕੁਛ ਨਹੀਂ ਕਹਿਣਾ, ਪਰ ਜੇ ਪੋਸਟ ਪਪੂ ਦੀ ਦੁਬਾਰਾ ਸਪੋਰਟ 'ਚ ਆਇਆ, ਜੇ ਦੁਬਾਰਾ ਇਹਨੂੰ ਰੀਲ 'ਚ ਲਿਆਇਆ, ਤਾਂ ਫਿਰ ਨਾ ਕਹਿਣਾ ਮੇਰਾ ਵੀ ਰੋਸਟਿੰਗ ਦਾ ਸਾਡਾ ਕਰਮ ਹੈ। ਯਾਰ ਮੈਂ ਤੁਹਾਡਾ ਵਗਾੜਿਆ ਕੀ ਹੈ? ਹਟ ਜਾ ਹਟ ਜਾ ਹਟ ਜਾ, ਲੋਕੀ ਤਾਂ ਬਲੈਕ ਕਰਦੇ ਨੇ, ਇਹ ਸਾਲਾ ਬਲੈਕ ਨਾ ਕਰਦਾ। ਲੋਕਾਂ ਦਾ ਫੇਵਰਟ ਹੀਰੋ ਅੱਜ ਕੱਲ੍ਹ ਹੈਗਾ ਬੋਬੀ ਡੋਲ, ਤੇ ਇਹਦਾ ਹੈਗਾ ਬੋਬੀ ਡੋਲ। ਇਹਨੇ ਪਿਛਲੇ ਜਿੰਮ ਵੀ ਸ਼ੁਰੂ ਕੀਤੀ ਸੀ, ਇਹਦਾ ਟ੍ਰੈਂਡ ਕਹਿੰਦਾ ਰੋਜ਼ ਇੱਕ ਕੇਲਾ ਲਿਆ ਕਰੋ, ਫਿਰ ਜਿੱਥੋਂ ਕੱਢਣਾ ਹੁੰਦਾ ਉੱਥੇ ਲੈਂਦਾ ਰਿਹਾ, ਤੇ ਬਾਅਦ 'ਚ ਆ ਕੇ ਕਹਿੰਦਾ ਫਰਕ ਨਹੀਂ ਪਿਆ। ਇੱਥੇ ਪਾਰਟ 1 ਮੁੱਕ ਗਿਆ, ਪਾਰਟ 2 ਲਈ ਬਚਾ ਕੇ ਰੱਖੀਏ, ਥੋੜਾ ਰਿਪਲਾਈ ਆਉਣ ਦੋ, ਫਰੈਸ਼ ਉਡ ਵਾਲੇ ਦੁਬਾਰਾ ਦੇਣਗੇ ਖੱਟਾ ਮਿੱਠਾ ਤੇ ਕੋੜਾ ਲੋੜਾ। ਸੋ ਅੱਜ ਦੀ ਵੀਡੀਓ ਚੰਗੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਪਲੀਜ਼ ਮੈਨੂੰ ਕਮੈਂਟਾਂ 'ਚ ਦੱਸ ਦਿਓ, ਤੇ ਵੀਡੀਓ ਲਾਈਕ ਰੱਖ ਦੇਣ ਜੀ, 12,500 ਲਾਈਕ ਪਲੀਜ਼ ਕਰ ਦਿਓ, ਨਹੀਂ ਤਾਂ ਮੈਂ ਚੱਕ ਕੇ ਕੁੱਲੜ ਮਾਰੂੰ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਏ ਬਾਏ, ਟੇਕ ਕੇਅਰ।